ਕਿਉਂ ਪੱਕ ਗਈ ਓਏ ਆ ਦੇਖਾਂ ਆ ਚੜੀ ਪਈ ਆ ਯਾਰ ਹਨਾ ਚਲ ਦੇਖਦੇ ਆਂ ਫਿਰ ਦੇਖ ਬੰਦੇ ਬੰਦੇ ਚੜਾ ਦਿੰਨੇ ਇਹਨੂੰ ਕੋਈ ਨਹੀਂ ਦੇ ਕਰਦੇ ਆਂ ਕੋਈ ਨਹੀਂ ਲਾ ਦਿਹਾੜੀਏ ਹੋਰ ਹੋਰ ਯਾਰ ਚਲ ਆ ਜਾ ਦੇਖੀਏ ਕਰਦੇ ਆਂ ਪਤਾ ਫਿਰ ਕੀ ਹੋਇਆ ਮਾਣੀ ਮੋਟੀ ਦਾ ਹੋਰ ਭਾਈ ਕੀ ਹਾਲ ਆ ਠੀਕ ਆ ਵਧੀਆ ਹੋਰ ਫਿਰ ਇਹਦਾ ਭਾਜੀ ਦੀ ਝਾੜਨੀ ਝਾੜ ਦਾਂਗੇ ਜੀਰੀ ਹੈ ਝਾੜ ਦਾਂਗੇ ਦੋ ਤਿੰਨ ਬੰਦੇ ਹੋਰ ਕਰ ਲੈ ਯਾਰ ਬੰਦੇ ਤਾਂ ਕਰ ਲੈਣਾ ਮੈਂ 500 ਰੁਪਏ ਦਿਹਾੜੀ ਲੈਨੇ ਪਰ ਅਸੀਂ ਰੋਟੀ ਤੈ ਲੈਉਣੀ ਆ ਹਾਂ ਦਿਹਾੜੀ ਕੋਈ ਨਹੀਂ ਕੋਈ ਨਾ ਫਿਰ ਕੋਈ ਗੱਲ ਨਹੀਂ ਮੈਂ ਕਰ ਲੈਣਾ ਬੰਦੇ ਕਿੱਥੇ ਜਾਈਏ ਤੇਰੇ ਉਧਰ ਚੋਏ ਵਾਲੇ ਖੇਤ ਹਾਂ ਉੱਥੇ ਆ ਜੀ ਚਲ ਕੋਈ ਨਾ ਕਰ ਲੈਣਾ ਚਲ ਠੀਕ ਆ ਭਾਈ ਚੰਗਾ ਚਾਹ ਪਾਣੀ ਲੈ ਕਰੀ ਟਾਈਮ ਨਾਲ ਕੋਈ ਨਹੀਂ ਕੋਈ ਪਹੁੰਚ ਕੇ ਫੋਨ ਕਰ ਦਾਂਗੇ ਚਾਹ ਚੂ ਲੈ ਆਈ ਬਣ ਗਿਆ ਕੰਮ ਅੱਜ ਆ ਜਾ ਚਾਹ ਪੀ ਲੈ ਭਾਈ ਓਏ ਚਾਹ ਪੀ ਲੈ ਕੋਈ ਚਾਹ ਤਾਂ ਪੀ ਲੈਨੇ ਆ ਯਾਰ ਤੇਰੇ ਵਾਲਾ ਭਾਈ ਜਾਂ ਖਾਸੀ ਕੋ ਸਟਿੰਗੜ ਦਾ ਦੀ ਯਾਰ ਸਾਡੇ ਨਾਲ ਗੱਲ ਕੀ ਐ ਸਾਲੀ ਪਤਾ ਨਹੀਂ ਯਾਰ ਭਾਈ ਜੋ ਬੜ ਬੜ ਚੱਕਰ ਆਉਣ ਲੱਗ ਰਹੇ ਨੇ ਸਾਨੂੰ ਇੰਨੀ ਜੀਬ ਵੜਤੀ ਉਹ ਤੱਕ थोड़ी लानत जी देख छोटा बल गया कर दिया इंजन आप एक बजे तक बढ़ लो जिनी बढ़ी जाती दिहाड़ी तो इन्होंने भी नहीं देनी है कर देने सारे ठीक है इन्हों कर दें सूत अज सारी जीरी बढ़ा ली दिहाड़ी देनी भाजो ਤੁਸੀਂ ਚਲੋ ਫਿਰ ਘਰਾਂ ਨੂੰ ਚਲੋ ਯਾਰ ਤੁਸੀਂ ਨਾਲੇ ਆ ਮੁੱਛਾਂ ਨੂੰ ਬਟੇ ਕਿਹਨੂੰ ਦੇਖ ਕੇ ਦਿੰਦਾ ਦੀ ਹੋਇਆ ਹੁੰਦਾ ਦੀ ਹੈ ਮੁੱਛਾਂ ਨੂੰ ਬਟੇ ਕਿਹਨੂੰ ਦੇਖ ਇਹਨੇ ਬੜਾ ਪਰੇਸ਼ਾਨ ਕਰੇ ਇਹ ਡਾਂਗੜਾ ਹੈ ਕੱਲ ਨੂੰ ਦੇਖ ਜਰੂ ਬੜਨ ਦੇ ਉਰੇ ਫੇਰ ਖੇਤ ਚ ਕੱਲ ਨੂੰ ਆ ਜਾ ਓਏ ਪਾਵਾਂਗੇ ਗਾ ਹੁਣੀ ਆ ਜਾ ਤੇਰਾ ਹੀ ਖੇਤ ਆ ਤੇਰਾ ਹੀ ਕਿਸਮਾਨ ਪਾਵਾਂਗੇ ਕੋਈ ਗੱਲ ਨਹੀਂ ਦੇਖੋ ਤੁਹਾਨੂੰ ਮੈਨੂੰ ਮਾਰ ਲਿਆਉਣਾ ਭਾਈ ਨੂੰ ਅੱਦੇ ਨੂੰ ਫੜੀ ਆ ਜਾ ਲਿਆਉਣਾ ਸਾਲੇ ਬਣੇ ਨੇ ਓਏ ਭਾਈ ਫਿਰੇ ਸਾਨੂੰ ਫੜ ਲੋ ਆ ਜਾ ਓਏ